ਦੋਸਤੋ, ਮੈਂ ਤੁਹਾਡਾ ਆਪਣਾ ਵਿਕਾਸ ਛੋਟੂ ਅਤੇ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹਾਂ। ਮੈਂ ਗੱਲ ਕਰਨ ਜਾ ਰਿਹਾ ਜੀ ਐਲੀ ਮਾਂਗਰ ਅਤੇ ਰੰਮੀ ਰੰਧਾਵੇ ਦੀ, ਇਹਨਾਂ ਦੇ ਵਿਵਾਦ ਦੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਆਪਣੇ ਨਿੱਜੀ ਵਿਵਾਦ ਦੇ ਵਿੱਚ ਧਾਰਮਿਕ ਚਿੰਨ੍ਹਾਂ ਨੂੰ ਕਿਉਂ ਲੈ ਕੇ ਆ ਰਹੇ ਹੋ? ਕੀ ਤੁਹਾਨੂੰ ਸਿੱਖ ਮਰਿਆਦਾ ਦਾ ਨਹੀਂ ਪਤਾ? ਜੇ ਨਹੀਂ ਪਤਾ ਤਾਂ ਇੱਕ ਵਾਰੀ ਪੜ੍ਹੋ। ਜੇ ਤੁਸੀਂ ਸਿੱਖ ਹੋ ਤਾਂ ਕੇਸ ਕਿਉਂ ਕਟਾਏ? ਕੰਨਾਂ 'ਚ ਮੁੰਦਰਾਂ ਕਿਉਂ ਪਾਈਆਂ? ਗੱਲ ਕਰੀਏ ਸੱਭਿਆਚਾਰ ਦੀ, ਤੇ ਸਾਡਾ ਸੱਭਿਆਚਾਰ ਇਹ ਨਹੀਂ ਕਹਿੰਦਾ ਕਿ ਅਸੀਂ ਸਟੇਜ ਤੇ ਚੜ੍ਹ ਕੇ ਕਦੀ ਕਹੀਏ ਵੱਡਾ ਗਰੇਵਾਲ ਏਦਾਂ ਆ, ਜੈਸਮੀਨ ਸੈਂਡਲੇਸ ਏਦਾਂ ਆ। ਸਾਨੂੰ ਕਿਸੇ ਦੇ ਬਾਰੇ ਟਿੱਪਣੀ ਕਰਨ ਦਾ ਕੋਈ ਹੱਕ ਨਹੀਂ ਆ। ਪੰਜਾਬੀ ਮਾਂ ਬੋਲੀ ਸੱਭਿਆਚਾਰ ਦੀ ਸੇਵਾ ਕਰਨੀ ਆ ਤੇ ਗੁਰਦਾਸ ਮਾਂ ਜੀ ਵਾਂਗੂ ਕਰੋ, ਸਤਿੰਦਰ ਸਰਤਾਜ ਜੀ ਵਾਂਗੂ ਕਰੋ, ਨਾ ਕਿ ਕਿਸੇ ਦੀ ਟਿੱਪਣੀ ਕਰੋ। ਜਿਹੜਾ ਕਲਾਕਾਰ ਹੁੰਦਾ ਹੈ ਇਹ ਲੋਕਾਂ ਦਾ ਹੀ ਬਣਾਇਆ ਹੁੰਦਾ ਹੈ, ਜਦੋਂ ਮਰਜ਼ੀ ਇਹਨੂੰ ਚੜ੍ਹਾ ਸਕਦੇ ਆ ਤੇ ਜਦੋਂ ਮਰਜ਼ੀ ਇਹਨੂੰ ਲਾਹ ਸਕਦੇ ਆ। ਸੋ ਲੋਕ ਤੁਹਾਨੂੰ ਫੋਲੋ ਕਰਦੇ ਨੇ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਆਪਣੇ ਵਿਵਾਦ ਖਤਮ ਕਰਕੇ ਚੰਗੀ ਸੇਧ ਦਿਓ ਪੰਜਾਬ ਨੂੰ, ਕਿ ਲੋਕ ਤੁਹਾਨੂੰ ਚੰਗਾ ਫੋਲੋ ਕਰਨ, ਨਾ ਕਿ ਲੜਾਈ ਝਗੜੇ ਦੇ ਵਿਵਾਦ ਨੂੰ ਹੋਰ ਵਧਣ। ਸੋ ਮੇਰੀ ਫਿਰ ਬੇਨਤੀ ਆ ਵੀ ਆਪਣੇ ਵਿਵਾਦ ਖਤਮ ਕਰੋ ਤੇ ਪੰਜਾਬ ਨੂੰ ਚੰਗੀ ਸੇਧ ਦਿਓ। ਧੰਨਵਾਦ।